ਕੋਟਾਪੁਰਾ ਵਿਖੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਦਿੰਦਿਆਂ ਆਬਕਾਰੀ ਵਿਭਾਗ ਦੇ ਵੱਡੇ ਅਧਿਕਾਰੀਆਂ ਵਿੱਚ ਸ਼ਾਮਲ ਜਸਕਰਨ ਸਿੰਘ ਬਰਾੜ, ਉਪ ਕਮਿਸ਼ਨਰ ਫਿਰੋਜ਼ਪੁਰ ਸੁਖਚੈਨ ਸਿੰਘ, ਸਤੀਸ਼ ਕੁਮਾਰ ਅਤੇ ਸੁਖਵੰਤ ਸਿੰਘ ਨੇ ਦੱਸਿਆ ਕਿ ਸਥਾਨਕ ਮੁਕਤਸਰ ਸੜਕ ਤੇ ਸਥਿਤ ਸਮਰਾਟ ਚੁਆਇਸ ਨਾਮ ਦੇ ਸ਼ੋਰੂਮ ਵਿੱਚੋਂ ਮਿਲੀ ਨਜਾਇਜ਼ ਸ਼ਰਾਬ ਅਤੇ ਖਾਲੀ ਬੋਤਲਾਂ ਤੇ ਹੋਰ ਸਮਾਨ ਦੀ ਜਾਂਚ ਹਜੇ ਵੀ ਜਾਰੀ ਹੈ। ਉਹਨਾਂ ਦੱਸਿਆ ਕਿ ਸਥਾਨਕ ਸਿਟੀ ਥਾਣੇ ਦੀ ਪੁਲਿਸ ਨੇ ਸ਼ੋਰੂਮ ਦੇ ਮਾਲਿਕ ਮਨਿੰਦਰ ਸਿੰਘ ਲਵਲੀ ਪੁੱਤਰ ਨਰਿੰਦਰ ਸਿੰਘ ਖਿਲਾਫ IPC ਦੀ ਧਾਰਾ 420 ਐਕਸਰਸਾਈਜ਼ ਐਕਟ, ਕਾਰਡ 114 ਆਰਮਨਸ ਐਕਟ 2554 59 ਅਤੇ NDPS ਐਕਟ 22A ਕਾਰਡ 85 ਤਹਿਤ ਮਾਮਲਾ ਦਰਜ ਕਰਕੇ ਉਸ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਲਵਲੀ ਦੇ ਘਰੋਂ 32 ਬੋਰ ਰਿਵੋਲਵਰ ਦਾ ਖਾਲੀ ਕਵਰ, 6 ਜਿੰਦਾ ਕਾਰਤੂਸ ਅਤੇ 40 ਪਾਬੰਦੀਸ਼ੁਦਾ ਨਸ਼ੀਲੀਆਂ ਗੋਲੀਆਂ ਵੀ ਬਰਾਮਦ ਹੋਈਆਂ ਹਨ। ਉਹਨਾਂ ਦੱਸਿਆ ਕਿ ਹੁਣ ਮਨਿੰਦਰ ਸਿੰਘ ਲਵਲੀ ਦੇ ਕਿਸੇ ਵੱਡੇ ਨਸ਼ਾ ਤਸਕਰ ਨਾਲ ਸੰਬੰਧਾਂ ਬਾਰੇ ਜਾਂਚ ਕੀਤੀ ਜਾ ਰਹੀ ਹੈ। ਕਈ ਸਵਾਲਾਂ ਦਾ ਜਵਾਬ ਦੇਣ ਤੋਂ ਇਨਕਾਰ ਕਰਦਿਆਂ ਉਕਤ ਅਫਸਰਾਂ ਨੇ ਆਖਿਆ ਕਿ ਮਨਿੰਦਰ ਸਿੰਘ ਲਵਲੀ ਦੀ ਗ੍ਰਿਫਤਾਰੀ ਤੋਂ ਬਿਨਾਂ ਉਕਤ ਸਵਾਲਾਂ ਦਾ ਜਵਾਬ ਦੇਣਾ ਬੜਾ ਮੁਸ਼ਕਲ ਜਾਪਦਾ ਹੈ। ਕੋਟਾਪੁਰਾ ਤੋਂ ਪੱਤਰਕਾਰ ਗੁਰਮੀਤ ਸਿੰਘ ਮਹਿਤਾ ਦੀ ਰਿਪੋਰਟ। ਮਾਨਯੋਗ ਸ੍ਰੀ ਰਜਤ ਅਗਰਵਾਲ IAS ਆਬਕਾਰੀ ਕਮਿਸ਼ਨਰ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਥੱਲੇ ਓਪਰੇਸ਼ਨ ਰੈੱਡ ਰੋਜ਼ ਚੱਲ ਰਿਹਾ। ਓਪਰੇਸ਼ਨ ਰੈੱਡ ਰੋਜ਼ ਹੈਗਾ ਨਜਾਇਜ਼ ਸ਼ਰਾਬ ਨੂੰ ਕੰਟਰੋਲ ਕਰਨ ਵਾਸਤੇ ਨਾਕੇ 'ਤੇ ਰਿਡੰਗ ਦਾ ਕੰਮ ਚੱਲ ਰਿਹਾ। ਉਸ ਦੇ ਥੱਲੇ ਸ੍ਰੀ ਸੁਖਚੈਨ ਸਿੰਘ, ਸਹਾਇਕ ਕਮਿਸ਼ਨਰ ਫਰੀਦਕੋਟ ਰੇਂਜ, ਸਤੀਸ਼ ਕੁਮਾਰ ਜੀ ਆਬਕਾਰੀ ਅਫਸਰ ਫਰੀਦਕੋਟ, ਸੁਖਵੰਤ ਸਿੰਘ ਆਬਕਾਰੀ ਨਿਰੀਖ ਅਤੇ ਮਨਜਿੰਦਰ ਸਿੰਘ, ਇਹਨਾਂ ਵੱਲੋਂ ਨਜਾਇਜ਼ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਵਿਰੁੱਧ ਵੱਖ ਵੱਖ ਥਾਵਾਂ 'ਤੇ ਨਾਕਾਬੰਦੀ ਕੀਤੀ ਗਈ ਅਤੇ ਰੇਡਾਂ ਕੀਤੀਆਂ ਜਾ ਰਹੀਆਂ ਸਨ। ਇਸੇ ਦੌਰਾਨ ਆਬਕਾਰੀ ਨਿਰੀਖ ਕੋਟਕਪੁਰਾ ਨੂੰ ਕੱਲ੍ਹ ਮੁਖਬਰੀ ਮਿਲੀ ਸੀ ਕਿ ਸਮਾਰਟ ਚੁਆਇਸ ਰੈਡੀਮੇਡ ਕੱਪੜਿਆਂ ਦਾ ਸ਼ੋਰੂਮ ਮੁਕਤਸਰ ਰੋਡ ਦੇ ਉੱਪਰ ਹੈ, ਜਿਸ ਦਾ ਮਾਲਕ ਮਨਿੰਦਰ ਸਿੰਘ ਲਵਲੀ ਹੈ। ਉਹ ਸਸਤੇ ਭਾਅ ਦੀ ਸ਼ਰਾਬ ਲੈ ਕੇ ਮਹਿੰਗੇ ਬ੍ਰਾਂਡਾਂ ਦੀਆਂ ਬੋਤਲਾਂ ਵਿੱਚ ਭਰ ਕੇ ਵੇਚਦਾ ਹੈ। ਸੂਚਨਾ ਦੇ ਆਧਾਰ 'ਤੇ ਸਮਾਰਟ ਚੁਆਇਸ ਦੁਕਾਨ 'ਤੇ ਰੇਡ ਕੀਤੀ ਗਈ। ਰੇਡ ਦੌਰਾਨ ਮਾਲਕ ਮਕਾਨ ਮਨਿੰਦਰ ਸਿੰਘ ਲਵਲੀ ਉੱਥੋਂ ਫਰਾਰ ਹੋ ਗਿਆ ਅਤੇ ਮੌਕੇ 'ਤੇ ਇਲਾਕੇ ਦੇ ਨਗਰ ਕੌਂਸਲਰ ਨੂੰ ਨਾਲ ਲੈ ਕੇ, ਨਾਲ ਦੇ ਘਰ ਦੀ ਛੱਤ ਰਾਹੀਂ ਸ਼ੋਰੂਮ ਕੰਮ ਘਰ, ਉਸ ਸ਼ੋਰੂਮ ਦੇ ਪਿੱਛੇ ਹੀ ਉਸਦਾ ਘਰ ਹੈ, ਲੋਕਲ ਪੁਲਿਸ ਦੀ ਹਾਜ਼ਰੀ ਵਿੱਚ ਐਕਸਾਈਜ਼ ਅਫਸਰ ਅੰਦਰ ਦਾਖਲ ਹੋਏ। ਮੌਕੇ 'ਤੇ ਸਤੀਸ਼ ਕੁਮਾਰ ਆਬਕਾਰੀ ਅਫਸਰ, ਮਨਿੰਦਰ ਸਿੰਘ ਆਬਕਾਰੀ ਇੰਸਪੈਕਟਰ, ਬਲਕਾਰ ਸਿੰਘ DSP ਸਾਹਿਬ ਕੋਟਕਪੁਰਾ ਅਤੇ ਗੁਰਮੀਤ ਸਿੰਘ SHO ਸਿਟੀ ਕੋਟਕਪੁਰਾ ਸਮੇਤ ਲੋਕਲ ਪੁਲਿਸ ਹਾਜ਼ਰ ਸੀ। ਸ਼ੋਰੂਮ ਘਰ ਕੰਮ ਘਰ ਦੇ ਵਿੱਚ ਦਾਖਲ ਹੋਣ 'ਤੇ ਨਗਰ ਕੌਂਸਲਰ ਦੀ ਹਾਜ਼ਰੀ ਵਿੱਚ ਵੱਖ ਵੱਖ ਬ੍ਰਾਂਡਾਂ ਦੀਆਂ ਸ਼ਰਾਬ ਦੀਆਂ ਭਰੀਆਂ ਹੋਈਆਂ ਬੋਤਲਾਂ ਬਰਾਮਦ ਹੋਈਆਂ। ਭਰੀ ਹੋਈ ਸ਼ਰਾਬ ਜਿਵੇਂ ਕਿ ਰੈੱਡ ਲੇਬਲ, ਬਲੈਕ ਡੌਗ, ਐਂਟੀਕਿਊਟੀ ਬਲੂ, ਟੀਚਰਸ 50, ਆਲ ਸੀਜ਼ਨ, ਰੋਇਲ ਸਟੈਗ ਆਦਿ ਪਾਣੀ ਵਾਲੇ ਕੈਂਪਰ ਵਿੱਚ ਪਾ ਕੇ ਤਿਆਰ ਕਰਕੇ ਭਰੀ ਜਾਂਦੀ ਸੀ। ਮੌਕੇ 'ਤੇ ਵੱਖ ਵੱਖ ਬ੍ਰਾਂਡਾਂ ਦੀਆਂ ਨਵੀਆਂ ਸੀਲਾਂ, ਵੱਖ ਵੱਖ ਬ੍ਰਾਂਡਾਂ ਦਾ ਬਾਰਦਾਨਾ, ਬ੍ਰਾਂਡਾਂ ਦੇ ਡੱਬੇ, ਟਰਾਮਾਡੋਲ ਦੀਆਂ ਗੋਲੀਆਂ, ਕੁਝ ਜਿੰਦਾ ਕਾਰਤੂਸ ਬਰਾਮਦ ਹੋਏ। ਇਹ ਸਾਰਾ ਮਾਲ ਕਬਜ਼ੇ ਵਿੱਚ ਲੈ ਕੇ ਸਿਟੀ ਪੁਲਿਸ ਕੋਟਕਪੁਰਾ ਦੇ ਹਵਾਲੇ ਕਰ ਦਿੱਤਾ ਗਿਆ। ਇਸ ਬਰਾਮਦ ਹੋਏ ਮਾਲ ਬਾਰੇ ਬਰੀਕੀ ਨਾਲ ਤਫਤੀਸ਼ ਕੀਤੀ ਜਾ ਰਹੀ ਹੈ। ਦੋਸ਼ੀ ਦੀ ਗ੍ਰਿਫਤਾਰੀ ਲਈ ਲੋਕਲ ਪੁਲਿਸ ਦੀ ਮਦਦ ਨਾਲ ਰੇਡਾਂ ਕੀਤੀਆਂ ਜਾ ਰਹੀਆਂ। ਇਸ ਤੋਂ ਇਲਾਵਾ ਫਰੀਦਕੋਟ ਜ਼ਿਲ੍ਹੇ ਵਿੱਚ ਪਿਛਲੇ ਇੱਕ ਹਫ਼ਤੇ ਦੇ ਵਿੱਚ ਕਾਫ਼ੀ ਪਰਚੇ ਦਰਜ ਹੋਏ ਆ, ਜਿਨ੍ਹਾਂ ਦੀ ਤੁਹਾਨੂੰ ਅਸੀਂ ਲਿਸਟ ਦੇ ਦਿਆਂਗੇ। ਇਹ ਰੈੱਡ ਰੋਜ਼ ਦੇ ਅੰਡਰ ਲਗਾਤਾਰ ਰੇਟਸ ਜਾਰੀ ਸੀ, ਜਿਹਦੇ ਕਰਕੇ ਇਹ ਫੜਿਆ ਗਿਆ। ਬਰਾਮਦ ਹੋਏ ਮਾਲ ਦੇ ਵਿੱਚ 24 ਬੋਤਲਾਂ ਰੋਇਲ ਸਟੈਕ ਦੀਆਂ, 11 ਬੋਤਲਾਂ RC, 11 ਬੋਤਲਾਂ ਖਾਸਾ ਸੰਤਰਾ ਦੇਸੀ, ਸੱਤ ਬੋਤਲਾਂ ਹੀਰ ਸੌਂਫੀ ਦੀ, 6 ਬੋਤਲਾਂ ਆਲ ਸੀਜ਼ਨ, 8 ਬੋਤਲਾਂ ਐਂਟੀਕਿਊਟੀ ਬਲੂ, ਖਾਲੀ ਬਾਰਦਾਨਾ ਸੀਗਾ ਬਲੈਕ ਡੌਗ ਦਾ, ਟੀਚਰਸ ਦਾ ਰੈੱਡ ਲੇਬਲ, ਆਲ ਸੀਜ਼ਨ ਐਂਟੀਕਿਊਟੀ ਬਲੂ, 100 ਪਾਈਪਰ ਆਦਿ। ਵੱਖ ਵੱਖ ਬ੍ਰਾਂਡਾਂ ਦੇ ਢੱਕਣ, ਨਵੀਆਂ ਸੀਲਾਂ ਮਿਲੀਆਂ ਅਤੇ 14.5 ਲੀਟਰ ਖੁੱਲ੍ਹੀ ਸ਼ਰਾਬ ਮਿਲੀ। ਇਸ ਦੇ ਵਿੱਚੋਂ ਇਹ ਪਤਾ ਲੱਗਦਾ ਸੀ ਵੀ ਇਹ ਜਿਹੜੇ ਆਹ ਬਲੈਕ ਡੌਗ, ਟੀਚਰਸ, ਰੈੱਡ ਲੇਬਲ ਵਗੈਰਾ ਦੀਆਂ ਬੋਤਲਾਂ ਖਾਲੀ ਮਿਲੀਆਂ, ਉਹਨਾਂ ਦੇ ਵਿੱਚ ਦੂਜੀ ਸ਼ਰਾਬ ਭਰ ਕੇ ਵੇਚ ਰਿਹਾ ਸੀ ਅਤੇ ਇਸ ਨੂੰ ਫੜਨ ਲਈ ਕੋਸ਼ਿਸ਼ ਜਾਰੀ ਹੈ।
ਤੇ ਜਿਵੇਂ ਵੀ ਅੱਗੇ ਤਫਤੀਸ਼ ਹੁੰਦੀ ਆ ਲੈਟ ਯੂ ਨੋ। ਤੇ ਸ਼ਰਾਬ ਆਪ ਤਿਆਰ ਕਰਦੇ ਸੀ? ਨਹੀਂ ਸ਼ਰਾਬ ਨਹੀਂ ਤਿਆਰ ਕਰਦੇ ਸੀਗੇ, ਸਸਤੀ ਸ਼ਰਾਬ ਮਹਿੰਗੀ ਬੋਤਲ 'ਚ ਵੇਚ ਪਾ ਕੇ ਵੇਚਦੇ ਸੀ। ਜਿਹੜੀਆਂ ਬੋਤਲਾਂ ਬਰਾਮਦ ਹੋਈਆਂ ਉਹ ਨਕਲੀ ਸੀ ਸ਼ਰਾਬ? ਨਹੀਂ ਨਹੀਂ ਨਕਲੀ ਸਮਥਿੰਗ ਡਿਫਰੈਂਟ, ਠੇਕੇ ਦੀ ਸ਼ਰਾਬ ਜਿਹੜੀ ਹਜ਼ਾਰ ਵਾਲੀ ਬੋਤਲ ਆਪਾਂ 4000 ਵਾਲੀ ਬੋਤਲ 'ਚ ਪਾ ਕੇ ਵੇਚ ਰਹੇ ਹਾਂ। ਮਤਲਬ ਜਿਹੜੀਆਂ ਗੋਲੀਆਂ ਤੁਸੀਂ ਕਹਿ ਰਹੇ ਹੋ ਮਿਲੀਆਂ, ਉਹ ਕਿ ਗੋਲੀਆਂ ਦਾ ਬ੍ਰਾਂਡ ਕੀ ਸੀਗਾ ਔਰ ਉਹ ਕਿਸ ਤਰ੍ਹਾਂ ਦੀਆਂ ਗੋਲੀਆਂ ਸੀਗੀਆਂ ਜੋ ਨਸ਼ੇ ਦੀਆਂ? ਟ੍ਰਾਮਾਡੋਲ ਦੀਆਂ ਗੋਲੀਆਂ। ਟ੍ਰਾਮਾਡੋਲ ਦੀਆਂ ਗੋਲੀਆਂ, ਉਹਦੀ ਕੁਆਂਟੀਟੀ ਕਿੰਨੀ ਸੀ ਉਹਦੀ? 40 ਗੋਲੀਆਂ। 40 ਗੋਲੀਆਂ ਮਿਲੀਆਂ ਜੀ। 40 ਗੋਲੀਆਂ ਸੀਗੀਆਂ। ਉਹ ਵੀ ਸ਼ਰਾਬ 'ਚ ਪੈਂਦੇ ਆ? ਨਹੀਂ ਉਹ ਨਹੀਂ ਉਹ ਨਸ਼ਾ ਨਸ਼ੇ ਦੇ ਤੌਰ ਤੇ ਵੇਚ ਰਿਹਾ ਹੋਣਾ। ਇੱਕ ਉੱਥੇ ਕੈਨੀ ਵੇਖੀ ਸੀ ਪਲਾਸਟਿਕ ਦੀ 20 ਲੀਟਰ ਦੀ, ਉਹ 'ਚ ਲੱਗਦਾ ਸੀਗਾ ਜਿਵੇਂ ਸਪਿਰਿਟ ਹੋਵੇ ਇਹਦੇ ਵਿੱਚ। ਕੀ ਚੀਜ਼ ਸੀ ਉਹ? ਥੋੜਾ ਖੁੱਲੀ ਸ਼ਰਾਬ ਸੀ ਸਾਡੇ। ਖੁੱਲੀ ਸ਼ਰਾਬ ਆ ਸਾਡੇ, ਖੁੱਲੀ 14 ਲੀਟਰ। ਜੀ ਜੀ। ਉਹ ਸਸਤੀ ਸ਼ਰਾਬ ਕੱਢ ਕੇ ਉਹ ਕਿਸੇ ਬੋਟਲ 'ਚ ਭਰ ਰਹੇ ਆ ਨਾ। ਜੀ ਜੀ ਜੀ। ਦੋਨਾਂ ਦੀਆਂ ਸਸਤੀ ਸ਼ਰਾਬ ਦੀਆਂ ਵੀ ਖਾਲੀ ਬੋਤਲਾਂ ਅਤੇ ਮਹਿੰਗੀ ਸ਼ਰਾਬ ਦੀਆਂ ਵੀ ਖਾਲੀ ਬੋਤਲਾਂ ਮਿਲੀਆਂ, ਇੱਕ 'ਚੋਂ ਦੂਸਰੀ 'ਚ ਭਰ ਰਹੇ ਆ। ਜਿਹੜੇ ਨਸ਼ੇ ਦੀਆਂ ਗੋਲੀਆਂ ਉੱਥੋਂ ਮਿਲੀਆਂ, ਤਾਂ ਤੁਸੀਂ ਉਹਨੂੰ ਕਿਸੇ ਐਂਗਲ ਨਾਲ ਦੇਖਦੇ ਹੋ ਕਿ ਉਹ ਸ਼ਰਾਬ ਦੇ ਵਿੱਚ ਪਾਈਆਂ ਜਾਂਦੀਆਂ ਸੀ ਜਾਂ ਕਿਸ ਤਰ੍ਹਾਂ ਹੈਗੀਆਂ? ਤਫਤੀਸ਼ ਇਹ ਤਫਤੀਸ਼ ਦਾ ਮਾਮਲਾ ਹੈ ਅਤੇ ਅਸੀਂ ਹੁਣ ਤੱਕ ਕੁਛ ਨਹੀਂ ਕਹਿ ਸਕਦੇ ਗੇ, ਪਰ ਲੱਗਦਾ ਇਹ ਹੈ ਵੀ ਉਹ ਵੈਸੇ ਹੀ ਨਸ਼ਾ ਵੇਚ ਰਿਹਾ ਉਹ। ਜੀ। ਕਿਉਂਕਿ ਜਿੱਦਾਂ ਕਾਰਤੂਸ ਵੀ ਮਿਲੇ ਆ, ਕ੍ਰਿਮੀਨਲ ਬੰਦਾ ਇਸ ਦਾ ਮਤਲਬ। ਸਰ ਪਰਚਾ ਕਿੱਥੇ ਦਰਜ ਹੋਇਆ? ਉਹ ਮਨਿੰਦਰ ਸਿੰਘ ਲਵਲੀ ਜਿਹਦਾ ਘਰ ਸੀ ਜਿਹਦੀ ਦੁਕਾਨ। ਕਿਹੜੀਆਂ ਤਾਰਾਂ ਲੱਗੀਆਂ ਉਹਦੇ 'ਚ? 420 ਆ ਜੀ, ਐਕਸਾਈਜ਼ ਐਕਟ ਆ, NTPS ਦਾ ਐਕਟ ਆ ਅਤੇ ਆਰਮਸ ਐਕਟ ਆ ਜੀ। ਗ੍ਰਿਫਤਾਰੀ ਨਹੀਂ ਹੋਈ? ਨਹੀਂ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਕੋਸ਼ਿਸ਼ ਕਰ ਰਹੇ ਹਾਂ। ਹੋ ਸਕਦਾ ਜੀ ਉਹ ਤਫਤੀਸ਼ 'ਚ ਪਤਾ ਲੱਗੇਗਾ ਜਦੋਂ ਉਹ ਫੜਿਆ ਜਾਂਦਾ, ਤਾਂ ਜੇ ਕਿਸੇ ਹੋਰ ਦਾ ਵੀ ਵਿੱਚ ਨਾਮ ਆਉਂਦਾ ਤਾਂ ਕਾਰਵਾਈ ਕੀਤੀ ਜਾਏਗੀ। ਇਹਨਾਂ ਕੋਲ ਸ਼ਰਾਬ ਦੇ ਠੇਕੇ ਵੀ ਰਹੇ ਆ ਪਹਿਲਾਂ ਜਾਂ ਨਹੀਂ? ਇਹ ਇਹਨੂੰ ਪਿਛਲੇ ਵਾਰ ਇਹਦੇ ਆਪਦੇ ਨਾਮ ਮਤਲਬ ਇਹਨੇ ਚਲਾਇਆ ਨਹੀਂ ਗਾ, ਇਹਨੂੰ ਲੋਟਰੀ ਨਿਕਲੀ ਸੀ, ਇਹਨੇ ਵੇਚਤਾ ਸੀ ਲਾਸਟ ਈਅਰ। ਅੱਗੇ ਇਹਨਾਂ ਦਾ ਰਿਸ਼ਤੇਦਾਰ ਕਮਿਸ਼ਨਰ ਆਬਕਾਰੀ ਫਰੀਦਕੋਟ ਰਹੀ ਫਰੀਦਕੋਟ, ਜਿਵੇਂ ਕਿ ਸਾਡੇ ਸਤਿਕਾਰਯੋਗ ਮਾਣਯੋਗ ਸ਼੍ਰੀ ਜਸਕਰਨ ਸਿੰਘ ਬਰਾੜ ਜੀ, ਉਪ ਕਮਿਸ਼ਨਰ ਫਿਰੋਜ਼ਪੁਰ ਜੋ ਫਿਰੋਜ਼ਪੁਰ, ਇਹਨਾਂ ਨੇ ਤੁਹਾਨੂੰ ਸਾਰਾ ਇਸ ਕੇਸ ਦੇ ਬਾਰੇ ਵਿਸਥਾਰਪੂਰਵਕ ਦੱਸਿਆ। ਮੈਂ ਤੁਹਾਨੂੰ ਇਸ ਤੋਂ ਇਲਾਵਾ ਦੱਸਦਾ ਸੀ ਜਿਹੜੀਆਂ ਵੱਖ ਵੱਖ ਟੀਮਾਂ ਜਿਹੜੀਆਂ ਕਿ ਡੇਲੀ ਰੇਟ 'ਤੇ ਜਾਂਦੀਆਂ, ਜਿਹੜੇ ਹੋਰ ਪਰਚੇ ਦਰਜ ਕਰਾਏ ਆ, ਮੈਂ ਤੁਹਾਨੂੰ ਉਹਨਾਂ ਬਾਰੇ ਦੱਸਣਾ ਚਾਹੁੰਦਾ ਵਾਂ ਕਿ ਪਿੰਡ ਰਾਈਆਂ ਵਾਲਾ ਕਲਾਂ ਵਿਖੇ 26/4/21 ਨੂੰ ਰੇਡ ਕੀਤਾ ਸੀਗਾ ਅਤੇ 40 ਬੋਤਲਾਂ ਉਦੋਂ ਨਜਾਇਜ਼ ਸ਼ਰਾਬ ਫੜੀ ਸੀ। ਉਸ ਰੇਡ ਵਿੱਚ ਸਾਡੇ ਐਕਸਾਈਜ਼ ਇੰਸਪੈਕਟਰ ਮਾਣਕ ਜੀ ਅਤੇ ਐਕਸਾਈਜ਼ ਇੰਸਪੈਕਟਰ ਮਨਜਿੰਦਰ ਸਿੰਘ ਜੀ ਸ਼ਾਮਲ ਹੋਏ। ਇਹ ਪਰਚਾ ਜਿਹੜਾ ਸਦਰ ਫਰੀਦਕੋਟ ਵਿਖੇ ਦਰਜ ਕਰਾਇਆ ਗਿਆ। ਪਿੰਡ ਸਿਰਸੜੀ ਵਿਖੇ ਮਿਤੀ 27/4/21 ਨੂੰ 5 ਬੋਤਲਾਂ ਇੰਪੀਰੀਅਲ ਬਰੂ ਦੀਆਂ ਸਾਡੇ ਐਕਸਾਈਜ਼ ਇੰਸਪੈਕਟਰ ਸਰਦਾਰ ਸੁਖਵੰਤ ਸਿੰਘ ਜਿਹੜਾ ਸਦਰ ਕੋਟਕਪੁਰਾ ਵਿੱਚ, ਇਹਨਾਂ ਨੇ ਪਰਚਾ ਦਰਜ ਕਰਵਾਇਆ। ਪਿੰਡ ਝਿਲਵਾਂ ਕਲਾਂ ਮਿਤੀ 29/4/21 9.25 ਬੋਤਲਾਂ ਨਜਾਇਜ਼ ਸ਼ਰਾਬ, ਜਿਸਦਾ ਪਰਚਾ ਸਦਰ ਕੋਟਕਪੁਰਾ ਵਿਖੇ ਦਰਜ ਕਰਾਇਆ ਸੀ। ਜਲਾਲਿਆਣਾ ਰੋਡ ਕੋਟਕਪੁਰਾ ਮਿਤੀ 29/4/21 ਇੱਕ ਪੇਟੀ 111 ਟ੍ਰਿਪਲ ਚੰਡੀਗੜ੍ਹ ਮਾਰਕ ਆ, 111 ਜਿਹੜਾ ਚੰਡੀਗੜ੍ਹ ਮਾਰਕ ਆ, ਅਤੇ 19 ਪੱਤੇ ਉੱਤੋਂ ਗੋਲੀਆਂ ਦੇ ਪ੍ਰਾਪਤ ਹੋਏ। ਇਹ ਪਰਚਾ ਸੁਖਵੰਤ ਸਿੰਘ ਉਹਨਾਂ ਨੇ ਇਹ ਦਰਜ ਕਰਵਾਇਆ। ਪਰ ਸਾਡੀਆਂ ਰੈੱਡ ਰੋਜ਼ ਦੀ ਨਿਤ ਰੋਜ਼ਾਨਾ ਟੀਮਾਂ ਜਾਂਦੀਆਂ, ਉਹਦੇ ਵਿੱਚ ਨਾਕੇ ਵੀ ਲਾਉਂਦੇ ਆ ਇੰਸਪੈਕਟਰ ਸਾਡੇ ਡੇਲੀ, ਸਾਡੇ ਸਤੀਸ਼ ਕੁਮਾਰ PTO ਵੱਲੋਂ ਜਿਹੜੀ ਇੰਸਪੈਕਟਰਾਂ ਦੀਆਂ ਨਿਤ ਡਿਊਟੀਆਂ ਲਾਈਆਂ ਜਾਂਦੀਆਂ, ਇਹ ਰੈਗੂਲਰ ਚੈਕਿੰਗ ਹੁੰਦੀ ਆ। ਉਹ ਜਦੋਂ ਜਿਵੇਂ ਵੀ ਚੈਕਿੰਗ ਕਰਦੇ ਆ, ਅਸੀਂ ਸਾਰੀਆਂ ਰਿਪੋਰਟਾਂ ਡੇਲੀ ਉੱਪਰ ਵੀ ਭੇਜਦੇ ਹਾਂ। ਅਸੀਂ ਆਪਣੇ ਮਾਣਯੋਗ ਉਪਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਬਸਕ੍ਰਾਈਬ ਕਰਨ ਵੇਲੇ ਬੈਲ ਆਈਕਨ ਵਾਲਾ ਬਟਨ ਦਬਾਉਣਾ ਨਾ ਭੁੱਲੋ, ਤਾਂ ਕਿ ਤੁਹਾਨੂੰ ਹਰ ਖਬਰ ਮਿਲ ਸਕੇ ਸਭ ਤੋਂ ਪਹਿਲਾਂ।